का खालसा श्री वाहिगुरु जी की फतेह। पहले तो सलूट आ जी सारे योद्धियां नूं मेरे वल्लों, चाहे वह मेरिया मावां ने, चाहे मेरे भरा ने, भैणा ने, वीर ने, चाहे मेरे प्यो ने, सारे नूं सलूट आ जी। पहले तो आप हाय हाय कर लिए, मोदी मर गया, मोदी मर गया, करो स्यापा रज के पिटो छेती चक लो, मर गया मोदी, करो स्यापा रज के पिटो छेती चक लो, हाय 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 हाय। हुण देखो भी इन्ना कट्ठ पता कादे वास्ते होया, स्पेशल प्रेस वालियां नूं सुणाउणियां भी मोदी नूं दसना चाहुणी भी तेरे जीजे आ गए, आ जीजे ने सारे मोदी दे, ए मोदी नूं मिलण वास्ते आए ने, ए जीजे ने मोदी दे अद्धे फुफड़ वी ने विच भूआ नूं मिलण, मोदी नूं मिलण आए ने, आए ने का आए ने जी। ते रही गल बिलां दी, ते मोदी कहिंदा कि ए चंगे ने फलाना टिमका, असी तां जी ए चंगे ने माड़े ने, असी बिलां दे जिहड़े बिल ने मनणे ही नहीं, ठीक है जी, चाहे कुछ भी हो जाए। रही गल सानू कुछ धमकियां दित्तियां जा रही ने प्रेस वालियां वल्लों, जो प्रेस वाले कॉन्फ्रेंस करते हैं कहिंदे भी आर्मी ला देंगे, फलाना कर देंगे, पुलिस ला देंगे। मैनू एक गल दसो, एक नौजवान, एक गल कोई भी व्यक्ति मैनू एक गल दस सकता है भी जिहड़ी आर्मी आ जां जिहड़ी पुलिस है उहदी गिणती साडे तों ज्यादा है? जे एक परिवार के चार मैंबर ने चो एक नौजवान मान लो फौज चले गया, तीन तो फिर भी घरे ने कि नहीं घरे जी, तीन तो फिर भी जाके घेर लेंगे, तीन बंदे एक बंदे नूं फड़ सकदे ने कि नहीं फड़ सकदे? आसानी नाल फड़ सकदे ने, फिर सानू कदी डरन दी लोड़ है? सही गल है, आर्मी आ जाए, आर्मी दे प्यो वाले आ जाण, आर्मी की दी अभी तो साडे ही नौजवान ने, इन्हां मावां दीआं कुखां चों ही जन्म लिया उन्हां पुत्तां ने जिहड़े बार्डरां ते जाके शहीद हुंदे ने। ते रही गल एक गल होर जिहड़ी मैं मेन करनी सी भी धरने च आउंदे होए किन्नियां अनसुखावी घटना वापर गईआं, है ना, कई नौजवान बुजुर्ग साडे शहीद हो गए। सरकार नूं उन्हां नूं शहीदां दा दर्जा देना चाहीदा, ते असीं दा दर्जा दे चुके ते सरकार तों वी दर्जा दवा के छड्डांगे। दूजी गल, उन्हां दे परिवार दे मैंबर दी घाट तां असीं नहीं पूरी कर सकदे जी, पर हाँ सरकार तो उन्हां नूं 10 लाख रुपया मुआवजा ते उन्हां दे एक परिवार दे मैंबर नूं नौकरी जरूर मिलनी चाहीदी आ, इह वी साडी शर्त है। हुण कल्ले असीं बिल नहीं मनणे, जिन्ना साडा नुकसान होया, जिन्ना खर्चा होया, असीं उहदी वी भरपाई सरकार तों कर लैणी आ, क्यों इन्हां कोल बहुत पैसा, वह पैसा भी साडा ही है जी, साडा ही आ। पर हुण एक गल याद रखियो, 2022 दे विच सरकार आउणी आ, ते जदों इन्हां मंत्रियां ने साडे घरे जाणा ना जी, ਤਾਂ ਤੁਸੀਂ ਜੁੱਤੀਆਂ ਦੇ ਹਾਰ ਪਾਉਣੇ ਨੇ, ਨਹੀਂ ਤੁਸੀਂ ਪਿਓ ਦੇ ਜੰਮੇ ਨਹੀਂ ਹੋਵੋਗੇ। ਮੇਰਾ ਚੈਲੰਜ ਆ ਤੁਹਾਨੂੰ ਸਾਰੇ ਲੋਕਾਂ ਨੂੰ, ਦੇਖੋ ਜੀ ਮੈਂ ਨਾ ਮੈਂ ਮਰਦਾ ਨਾ ਮੈਂ ਔਰਤ ਹਾਂ, ਹਨਾ, ਪਰ ਫਿਰ ਵੀ ਮੇਰੇ 'ਚ ਇੰਨੇ ਕੁ ਗੜਸ ਨੇ ਕਿ ਮੈਂ ਲੜ ਸਕਦੀ ਹਾਂ, ਅਤੇ ਤੁਸੀਂ ਕਿਉਂ ਨਹੀਂ ਲੜ ਸਕਦੇ? ਤੁਸੀਂ ਤਾਂ ਪਹਿਲਾਂ ਖੜੇ ਹੋ, ਸਰਕਾਰ ਨੂੰ ਇਹ ਨਹੀਂ ਕਿਉਂ ਨਹੀਂ ਪਤਾ? ਹੁਣ ਤਾਂ ਤਾੜੀ ਵਜਾਓ ਸਰਕਾਰ ਜਗਾਓ, ਤਾੜੀ ਵਜਾਓ ਸਰਕਾਰ ਜਗਾਓ। ਅਸੀਂ ਸਾਰੇ ਕਿੰਨਰਾਂ ਨੇ ਏਕਾ ਕਰ ਲਿਆ ਅਤੇ ਅਸੀਂ ਕਿਹਾ ਕਿ ਅਸੀਂ ਤਾੜੀ ਵਜਾਓ ਸਰਕਾਰ ਜਗਾਓ, ਅਸੀਂ ਸਰਕਾਰ ਨੂੰ ਜਗਾ ਸਕਦੇ ਹਾਂ, ਕਿਉਂਕਿ ਮੈਂ ਕੈਪਟਨ ਸਾਹਿਬ ਦੇ ਘਰ, ਸੌਰੀ ਸਾਹਿਬ ਆ ਗਿਆ ਮੇਰੇ ਮੂੰਹ 'ਚੋਂ, ਜਦੋਂ ਮੈਂ ਕੈਪਟਨ ਦੇ ਘਰ ਮੂਹਰੇ ਜਾ ਕੇ ਨਾ ਘੜਾ ਭੰਨ ਸਕਦੀ ਹਾਂ, ਤਾਂ ਮੈਂ ਕੁਛ ਵੀ ਕਰ ਸਕਦੀ। ਮੈਂ ਇਕੱਲੀ ਡਰੀ, ਮੈਨੂੰ ਕਹਿੰਦੇ ਤੇਰੇ ਗੋਲੀ ਮਾਰ ਦਾਂਗੇ, ਮੈਂ ਕਿਹਾ ਮਾਰ ਮਾਰ ਗੋਲੀ, ਦੇਖਾਂ ਤੈਨੂੰ ਗੋਲੀ ਮਾਰ ਦੇ ਨੂੰ, ਵਾਹ ਜੀ ਵਾਹ। ਮੈਂ ਕਿਹਾ ਜਸਲੀਨ ਆ ਮੇਰਾ ਨਾਂ ਪਟਿਆਲੇ ਵਾਲੀ, ਬੜੇ ਬੜੇ ਕੰਬਾ ਦਿੰਦੀ ਹਾਂ ਮੈਂ। ਆਹ ਰਹੀ ਗੱਲ ਹੁਣ ਸੁਚੇਤ ਹੋ ਜਾਣਾ, ਬਿੱਲ ਤਾਂ ਅਸੀਂ ਵਾਪਸ ਕਰਾ ਦੇਣੇ ਨੇ, ਉਹ ਤਾਂ ਅਸੀਂ ਜੰਗ ਜਿੱਤ ਲੈਣੀ ਆ, ਮੈਨੂੰ ਪੂਰਾ ਕੌਨਫੀਡੈਂਸ ਪੂਰਾ ਯਕੀਨ ਆ। ਅਤੇ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਅੱਜ ਸ਼ਹੀਦੀ ਦਿਵਸ ਆ, ਉਹਦੀਆਂ ਵੀ ਸਾਨੂੰ ਦੇਖੋ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਦਿਵਸ ਦੀ, ਜਿਨ੍ਹਾਂ ਨੇ ਸਾਡੇ ਲਈ ਦੇਸ਼ ਦੀ ਸਾਡੀ ਆਲਡ ਵਰਲਡ ਦੀ ਕੁਰਬਾਨੀ ਲਈ ਆਪਣੀ ਜਾਨ ਦਿੱਤੀ। ਅਤੇ ਅੱਗੇ ਅਸੀਂ ਨਾ ਜੀ ਫਤਿਹਗੜ੍ਹ ਸਾਹਿਬ ਜਾਂਦੇ ਸੀਗੇ ਆਪਣੀ ਦਾਦੀ ਮਾਂ ਦੀ ਗੋਦ 'ਚ, ਠੰਡ ਦੇ ਮਹੀਨੇ ਉੱਥੇ ਨਿੱਘਦਾ ਆਨੰਦ ਮਾਣਨ, ਅਤੇ ਉਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਹੁੰਦੇ ਸੀ, ਜਾ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਕੇ ਆਉਂਦੇ ਸੀ। ਅੱਜ ਅਸੀਂ ਸਾਡੇ ਇੱਕ ਦਾਦੇ ਦੀ ਆ ਗਏ ਗੋਦ 'ਚ, ਆ ਗਏ ਕਿ ਨਹੀਂ ਆ ਗਏ ਜੀ? ਅਤੇ ਰਹੀ ਗੱਲ, ਅਤੇ ਪ੍ਰੈਸ ਵਾਲੇ ਕਹਿੰਦੇ ਨੇ, ਮੈਨੂੰ ਕੁਐਸਚਨ ਕੀਤਾ ਕਿ ਇੱਥੇ ਪੰਜਾਬੀ ਪਿਕਨਿਕ ਮਨਾ ਰਹੇ ਨੇ ਜੀ, ਪੀਜ਼ੇ ਖਾਂਦੇ ਨੇ, ਬਰਗਰ ਖਾਂਦੇ ਨੇ। ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਲੋਕ ਸ਼ਹਿਦ ਨਾਲ ਮਰ ਜਾਣ ਉਹਨਾਂ ਨੂੰ ਜ਼ਹਿਰ ਦੇਣ ਦੀ ਲੋੜ ਨਹੀਂ ਪੈਂਦੀ, ਇਹ ਤਾਂ ਸ਼ਹਿਦ ਨਾਲੇ ਮਰ ਗਏ ਵੀ ਇਹ ਪੀਜ਼ੇ ਖਾਂਦੇ ਨੇ, ਤੁਸੀਂ ਖਾਓ ਪੀਜ਼ੇ, ਆ ਕੇ ਖਾ ਕੇ ਦਿਖਾਓ ਪੀਜ਼ੇ। ਜਿੰਨਾ ਅਸੀਂ ਇੰਜੋਏ ਪਿਕਨਿਕ ਮਨਾ ਰਹੇ ਹਾਂ ਤੁਸੀਂ ਮਨਾ ਕੇ ਦਿਖਾਓ, ਅਸੀਂ ਮੈਂ ਤਾਂ ਕਹਿੰਦੀ ਹਾਂ ਅਸੀਂ ਇੰਜੋਏ ਕਰ ਰਹੇ ਹਾਂ, ਅਸੀਂ ਖੁਸ਼ ਹਾਂ, ਅਸੀਂ ਧਰਨੇ 'ਚ ਵੀ ਖੁਸ਼ ਹਾਂ। ਅਰੇ ਸਾਡੇ ਪਿਓ ਦਾਦਿਆਂ ਨੇ, ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਹੀ ਇਹ ਕੁਛ ਆ।
ਸਾਡੇ ਗੁਰੂ ਸਾਹਿਬ ਨੇ ਤਾਂ ਸਰਸਾ ਨਦੀ ਦੇ ਕੰਢੇ ਤੇ ਬਹਿ ਕੇ ਉੱਥੇ ਜਦੋਂ ਵਿਛੋੜਾ ਪੈ ਗਿਆ ਫਿਰ ਵੀ ਆਸਾ ਦੀ ਵਾਰ ਦਾ ਕੀਰਤਨ ਕੀਤਾ ਸੀ। ਠੰਡ ਦੇ ਮਹੀਨੇ ਅਸੀਂ ਕੀ ਨਹੀਂ ਕਰ ਸਕਦੇ ਦੱਸੋ ਜੀ, ਦਿਓ ਜਵਾਬ ਮੇਰੀ ਇੱਕ ਗੱਲ ਦਾ ਵੀ, ਅਸੀਂ ਕੀ ਨਹੀਂ ਕਰ ਸਕਦੇ? ਅਸੀਂ ਸਭ ਕੁਝ ਕਰ ਸਕਦੇ ਹਾਂ, ਇਹ ਤਾਂ ਕੁਝ ਕੋਈ ਚੀਜ਼ ਨਹੀਂ। ਸਰਕਾਰਾਂ ਗੱਡੀ ਚੀਜ਼ ਨੇ, ਗਿਣਵੇ 500-400 ਬੰਦਾ ਆਉਣਾ, 2000-5000 ਆਉਣਾ, ਇਹ ਤਾਂ ਅਰਬਾਂ ਦੀ ਗਿਣਤੀ ਚ ਨੇ। ਆ ਬੈਠੇ ਨੇ ਪੱਗਾਂ ਵਾਲੇ, ਪੱਗਾਂ ਵਾਲੇ ਦੇਖੋ ਬੈਠੇ ਨੇ, ਮੇਰੇ ਦਸਤਾਰਾਂ ਸਜਾਈ ਵੀਰ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਬੈਠੀਆਂ ਨੇ, ਬੈਠੀਆਂ ਨੇ ਨਾ ਜੀ। ਤੇ ਰਹੀ ਗੱਲ ਉਹ ਕਹਿੰਦੇ ਜੀ ਪ੍ਰੈਸ ਵਾਲੇ ਉਹਨਾਂ ਨੂੰ ਦਿਖਾਉਂਦੇ ਨੀ, ਮੋਦੀ ਨੂੰ ਸਭ ਕੁਝ, ਮੋਦੀ ਨੂੰ ਪਤਾ, ਕੁੱਤੇ ਨੂੰ ਸਭ ਪਤਾ। ਉਹਨੂੰ ਪਤਾ ਵੀ ਮੇਰੇ ਜੀਜੇ ਬੜੇ ਢੀਠ ਨੇ, ਹੁਣ ਜੇ ਜੀਜੇ ਢੀਠ ਨੇ ਸਾਲਾ ਵੀ ਤਾਂ ਢੀਠ ਹੋਊਗਾ। ਤੁਸੀਂ ਆਪ ਸੋਚੋ, ਥੋੜਾ ਜਿਹਾ ਟਾਈਮ ਲੱਗਣਾ ਗੱਲ ਨੂੰ। ਸਹੀ ਗੱਲ ਹੈ, ਜਦੋਂ ਜੀਜੇ ਢੀਠ ਨੇ ਤਾਂ ਸਾਲਾ ਵੀ ਢੀਠ ਹੋਊਗਾ, ਕਿਉਂ ਕਿਉਂ ਉਹੋ ਜਿਹੀ ਟੱਕਰ ਦੇਣਾ ਫਿਰ ਮੂਹਰੋ। ਸਹੀ ਗੱਲ ਹੈ, ਗਲਤ ਕਹਿ ਰਹੀ ਹਾਂ? ਤੇ ਹਾਂ, ਤੇ ਉਹ ਸੋਚ ਰਿਹਾ ਵੀ ਮੰਨ ਜਾਣ, ਉਹਨੂੰ ਇਹ ਨੀ ਪਤਾ ਵੀ ਜੇ ਸਾਲਾ ਢੀਠ ਆ ਤਾਂ ਜੀਜੇ ਉਦੋਂ ਵੱਧ ਢੀਠ ਨੇ, ਮਨਾ ਕੇ ਛੱਡਣਗੇ ਜੀਜੇ ਨੂੰ ਵੀ ਮੰਨ ਇੱਥੇ ਨੀ ਤਾਂ ਇੱਥੇ। ਸਹੀ ਗੱਲ ਹੈ ਜੀ। ਕਹਿੰਦੇ ਜੱਟਾਂ ਦਾ ਤਾਂ ਨਾ ਇੱਕ ਬਲਦ ਖੁੱਲ ਜੇ, ਉਹ ਨੀ ਮੰਨਦਾ ਹੈਗਾ ਜੇ ਉਹ ਆਕੜ ਜੇ। ਇੱਥੇ ਜੱਟ ਵਿਗੜੇ ਹੋਏ ਨੇ, ਹੁਣ ਦੱਸੋ ਮੋਦੀ ਦਾ ਕਿਆ ਹਾਲ ਕਰਨਗੇ? ਸਹੀ ਗੱਲ ਹੈ ਜੀ, ਜੱਟ ਤਾਂ ਵਿਗੜੇ ਉਦੋਂ ਵੀ ਔਖਾ ਕਰਦੇ ਨੇ। ਤੇ ਰਹੀ ਗੱਲ ਸਾਰੀਆਂ ਕਿੰਨਰ ਐਸੋਸੀਏਸ਼ਨ, ਚਾਹੇ ਮੇਰੀ ਜਾਨ ਤੱਕ ਦੀ ਲੋੜ ਪੈ ਜੇ ਜੀ, ਮੈਂ ਆਪਣੀ ਜਾਨ ਵੀ ਦਊਂਗੀ, ਠੀਕ ਹੈ ਜੀ। ਪੂਰਾ ਬਕਾਇਦਾ ਮੇਰੀ ਕਿੰਨਰ ਐਸੋਸੀਏਸ਼ਨ ਵੀ ਹੈ, ਅਸੀਂ ਤੁਹਾਡੇ ਤੋਂ ਹੀ ਮੰਗ ਕੇ ਖਾਂਦੇ ਹਾਂ, ਤੁਹਾਡੇ ਹੀ ਸੁੱਖ ਭਾਲਦੇ ਹਾਂ, ਸਾਨੂੰ ਅਸੀਂ ਤੁਹਾਡੀ ਖੁਸ਼ੀ ਦੇ ਪਰਾਹੁਣੇ ਹਾਂ, ਅਸੀਂ ਤੁਹਾਡੀ ਗਮੀ ਨਹੀਂ ਬਰਦਾਸ਼ਤ ਕਰ ਸਕਦੇ। ਜੇ ਤੁਹਾਨੂੰ ਤਕਲੀਫ ਆ, ਸਾਡਾ ਜਿਹੜਾ ਪਹਿਲਾਂ ਸੜਦਾ ਹੈ, ਮੈਨੂੰ ਪਹਿਲਾਂ ਦੁੱਖ ਆ, ਮੈਨੂੰ ਰੋਣਾ ਆਉਂਦਾ ਇਸ ਗੱਲਾਂ ਤੇ। ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਮੈਂ ਦੇਖਿਆ ਕਿ ਇੰਨੇ ਲੰਗਰ ਲੱਗੇ ਹੋਏ ਨੇ, ਇੰਨਾ ਯੂਥ ਸਾਡਾ ਇੱਥੇ ਪਹੁੰਚਿਆ ਹੈ। ਮੈਨੂੰ ਬਹੁਤ ਖੁਸ਼ੀ ਆ ਕਿ ਹਾਂ, ਮੇਰੇ ਵੀਰਿਆਂ ਨੂੰ ਜਿਹੜੇ ਕਹਿੰਦੇ ਸੀ ਨਾ ਨਸ਼ੇੜੀ ਨੇ ਪੰਜਾਬ ਦੇ, ਆ ਜੀਜੇ ਖੜੇ ਨੇ ਉਹਨਾਂ ਦੇ ਆਏ, ਹੁਣ ਮਿਲੋ ਆ ਕੇ, ਮਿਲੇ ਆ ਕੇ, ਮੋਦੀ ਪਾਵੇ ਜੱਫੀ ਆ ਕੇ ਇਹਨਾਂ ਨੂੰ। ਸਹੀ ਗੱਲ ਹੈ ਜੀ, ਤੇ ਦਿਲੋਂ ਸਲੂਟ ਆ ਜੀ ਮੇਰਾ। ਤੇ ਕਹਿੰਦੇ ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਇਹ ਜੰਗ ਸਾਨੂੰ ਪਰ ਜਾਰੀ ਰੱਖਣੀ ਪੈਣੀ ਆ। ਸਹੀ ਗੱਲ ਹੈ ਜੀ, ਇਹ ਅਸੀਂ ਜੰਗ ਜਿੱਤ ਲਈ, ਕਿਉਂਕਿ ਜਦੋਂ ਅਸੀਂ ਇੱਕ ਹੋ ਕੇ ਬੈਠ ਗਏ, ਬਸ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਆ ਵੀ ਹੁਣ 2022 ਚ ਸਮਝ ਜਿਓ। ਮੈਂ ਬਜ਼ੁਰਗਾਂ ਨੂੰ ਵੀ ਬੇਨਤੀ ਕਰਦੀ ਵੀ ਹੁਣ ਤੁਸੀਂ ਨਾ ਇਲੈਕਸ਼ਨ ਚ ਆਓ, ਤੁਹਾਡੇ ਜਿਉਂਦੇ ਰਹਿਣ, ਤੁਹਾਡੇ ਪੁੱਤ ਪੋਤੇ ਉਹਨਾਂ ਨੂੰ ਕਰੋ ਮੂਹਰੇ। ਹੁਣ ਬਾਪੂ ਦਾਦੇ ਵਾਲਾ ਟਾਈਮ ਨਹੀਂ ਰਿਹਾ, ਹੁਣ ਤਾਂ ਮੇਰੇ ਵੀਰਿਆਂ ਵਾਲਾ ਟਾਈਮ ਆ ਗਿਆ, ਮੇਰੀਆਂ ਭੈਣਾਂ ਦਾ ਟਾਈਮ ਆ ਗਿਆ, 20-24-24-30-30 ਸਾਲ ਦੇ ਜਿਹੜੇ ਮੇਰੇ ਨੌਜਵਾਨ ਵੀਰੇ ਨੇ, ਯੂਥ, ਉਹ ਅੱਗੇ ਆਵੇ, ਉਹ ਲੜੇ ਇਹਨਾਂ ਸਰਕਾਰਾਂ ਨਾਲ, ਉਹ ਲੜ ਕੇ ਇਲੈਕਸ਼ਨ ਲੜ ਕੇ ਅਸੀਂ ਆਪਣੀ ਪਾਰਟੀ ਬਣਾਵਾਂਗੇ, ਆਪਣੇ ਦੇਸ਼ ਨੂੰ, ਆਪਣੇ ਪੰਜਾਬ, ਜਿਵੇਂ ਸਾਡਾ ਪੰਜਾਬ ਪਹਿਲਾਂ ਸੋਨੇ ਦੀ ਚਿੜੀ ਸੀ, ਹੁਣ ਅਸੀਂ ਉਹਨੂੰ ਫਿਰ ਸੋਨੇ ਦੀ ਚਿੜੀ ਬਣਾ ਕੇ ਛੱਡਾਂਗੇ। ਇਹਨਾਂ ਨੇ ਕੁੱਤਿਆਂ ਨੇ ਕੰਗਾਲ ਕਰਤੇ ਸੀ, ਪਰ ਅਸੀਂ ਕੰਗਾਲ ਨਹੀਂ, ਅਸੀਂ ਤਾਂ ਅੱਜ ਵੀ ਸਾਰੇ ਦੇਸ਼ ਦਾ ਅੰਨਦਾਤਾ, ਢਿੱਡ ਭਰਦਾ ਤੇ ਢਿੱਡ ਭਰਦਾ ਰਹੂਗਾ, ਠੀਕ ਹੈ ਜੀ। ਮੇਰਾ ਦਿਲੋਂ ਸਲੂਟ ਹੈ ਜੀ ਸਾਰਿਆਂ ਨੂੰ, ਟੈਨਸ਼ਨ ਨਹੀਂ ਲੈਣੀ, ਮੈਂ ਤੁਹਾਡੇ ਨਾਲ ਹਾਂ, ਸਾਰੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।